क्या ना इंज बोलिया कर बैठ ये तू बोलना है या आवाज की तो निकल जाती है मैं की गल पे है ये जी महकमा मरासियात के ऑफिसर है तू कौन है पिंडा दे विच नर्सां सप्लाई करन वालिया ए तू कौन है वाजपाई दिया सालिया तू कौन है मेरे सालिया मैं इन्हां नूं पछाण लिया आहो मैं इन्हां दे घर आउंदा जांदा रहिंदा हां ਇਹ ਹਿੰਦੀ ਫਿਲਮਾਂ ਚ ਨਿਕਾਹ ਕਰਾਉਂਦੇ ਨੇ ਹਾਂਜੀ ਇੱਥੇ ਤਿਲਕ ਲਾਇਆ ਇੱਥੇ ਚੋਲਾ ਪਾਇਆ ਹੁੰਦਾ ਇਹ ਨਿਕਾਹ ਕਰਾਉਂਦੇ ਜੀ ਬਲਾਗ ਦਾ ਪੁੱਤ ਗਰਿੰਗਾ ਆਦਿ ਧਰੀਆਂ ਅਦਰ ਥੋਮ ਦਗੰਡਾ ਜੀ ਬਟਾਕ ਦਾ ਪੁੱਤ ਬੰਗੂੜੇ ਆਦਿ ਧਰੀਆਂ ਦੇਸੀ ਤੇਲ ਲਾਲ ਭਟੂਰੇ ਛੇ ਗਾਜਰਾਂ ਯਾਰਾਂ ਕਿੰਨੋ ਦੋ ਆਟੇ ਤੋੜੇ ਬੁੱਢੀ ਫੇਰ ਵੀ ਆ ਕੇ ਥੋੜੇ ਗੁਰੂ ਦੀ ਜੈ ਬੜਾ ਬਕਵਾਸ ਆਦਮੀ ਇੱਥੇ ਕੀ ਹੋਣ ਲੱਗਾ ਯਹਾਂ ਕਾ ਵਾਲੇ ਕਵਾਲੀ ਕਬਰ ਸੱਸੀ ਦੀ ਆਈ ਪਹੁੰਚੋ ਫੁੱਫੀ ਦੀ ਕਬਰ ਨੂੰ ਜਾਂਦਾ ਰਾਹ ਵਿੱਚ ਕਬਰ ਸੱਸੀ ਦੀ ਆਈ ਯਾਰ ਤੂੰ ਰਾਹ ਹੀ ਬਦਲ ਅੱਗੇ ਤੇਰੀ ਭੈਣ ਦਾ ਘਰ ਏ ਰਾਹ ਵਿੱਚ ਕਬਰ ਸੱਸੀ ਦੀ ਆਈ ਕਬਰ ਫੱਟੀ ਵਿੱਚੋਂ ਆਵਾਜ਼ ਆਈ ਕੀ ਇੱਥੇ ਅੰਬ ਲੈਣ ਆਇਆ ਅਰਜ਼ ਕਰ ਰਿਹਾ ਮੈਂ ਇਹ ਪੰਜਾਬੀ ਦਾ ਸ਼ੇਰ ਏ ਅਦਬ ਦਾ ਸ਼ੇਰ ਏ ਕਿਸੇ ਆਸ਼ਿਕ ਨੂੰ ਕਿਸੇ ਨੇ ਪੁੱਛਿਆ ਤੇਰਾ ਟਿਕਾਣਾ ਕੀ ਏ ਤੁਹਾਡਾ ਘਰ ਮੈਂ ਵੀ ਪੁੱਛਿਆ ਸੀ ਆਸ਼ਿਕ ਨੇ ਲਿਖ ਕੇ ਜਵਾਬ ਦਿੱਤਾ ਏ ਕੀ ਪੁੱਛਦੇ ਆ ਕਿੱਥੇ ਵਸਦੇ ਆ ਸਾਡੇ ਸ਼ਹਿਰ ਦਾ ਨਾਮ ਜੁਦਾਈ ਏ ਜ਼ਿਲ੍ਹਾ ਹਿਜਰ ਨਗਰ ਤਹਿਸੀਲ ਜਫਾ ਅਤੇ ਡਾਖਾਨਾ ਰਸਵਾਈ ਏ ਗਲੀ ਦਿਲ ਵਾਲੀ ਮਹੱਲਾ ਬੇਦਰਦਾ ਮਾਸੂਮ ਨੇ ਕੁੱਲੀ ਪਾਈ ਏ ਇੱਥੇ ਅੱਜ ਕੱਲ੍ਹ ਆਸ਼ਕ ਮਿਲ ਸਕਦਾ ਬੈਠਾ ਦਰਦਾਂ ਦੀ ਮੈਂ ਪਲਾਈ ਅਰਥ ਕਰ ਰਿਹਾ ਇਨਸਾਨ ਦੀ ਜ਼ਿੰਦਗੀ ਦਾ ਮਕਸਦ ਕੀ ਏ ਉਹੀ ਮਕਸਦ ਹੋ ਗਈ ਇਨਸਾਨ ਕੀ ਮਕਸਦ ਏ ਮਿੱਟੀ ਤੇਰੀ ਜ਼ਿੰਦਗੀ ਬੰਦਿਆ ਮਿੱਟੀ ਮੌਤ ਦਾ ਕਹਿਣਾ ਇਹਦੇ ਨਾਲੋਂ ਮਿੱਟੀ ਹੋ ਜਾ ਨਸ ਗਈਆਂ ਤੇਰੀਆਂ ਭੈਣਾਂ ਮਿੱਟੀ ਤੇਰੀ ਜ਼ਿੰਦਗੀ ਬੰਦਿਆ ਮਿੱਟੀ ਮੌਤ ਦਾ ਕਹਿਣਾ ਮਿੱਟੀ ਤੂੰ ਅਨਮੋਲ ਏ ਭਾਵੇਂ ਮਿੱਟੀ ਮੁੱਲ ਨਹੀਂ ਪੈਣਾ ਮਿੱਟੀ ਦੇ ਨਾਲ ਮਿੱਟੀ ਹੋ ਜਾ ਮਿੱਟੀ ਚੋਂ ਕੀ ਲੈਣਾ ਆਖਰ ਮਿੱਟੀ ਉਹ ਮਿੱਟੀ ਹੋ ਕੇ ਮਿੱਟੀ ਦੇ ਵਿੱਚ ਰਹਿਣਾ ਆਦਮੀ ਤੋਂ ਚਵਲੀ ਨਾ ਬਾਤ ਅੱਛੀ ਕਰ ਗਏ ਹੋ ਮੈਂ ਸ਼ੇਰ ਅਰਜ਼ ਕਰ ਰਿਹਾ ਬਕਵਾਸ ਕਰ ਅਭਿਆਸ ਤੇ ਪੂਰ ਹੁੰਦਾ ਹੈ ਇਹਦੇ ਘਰ ਜਦੋਂ ਜਾਈਏ ਕੋਈ ਬੰਦਾ ਜ਼ਰੂਰ ਅੰਬੀਆਂ ਤੇ ਬੂਰ ਹੁੰਦਾ ਏ ਜਦੋਂ ਮੈਂ ਕਵਾਲੀ ਕਰਨਾ ਮੇਰੇ ਸੱਜੇ ਪਾਸੇ ਸੂਰ ਹੁੰਦਾ ਏ
ਕੋਈ ਬੱਦਲ ਛਾਏ ਹੋਏ ਨੇ, ਘਰ ਜਾ ਕੇ ਪਤਾ ਕਰ ਲੈ ਕੋਈ ਬੰਦੇ ਆਏ ਹੋਏ, ਕੋਈ ਬੱਦਲ ਛਾਏ ਹੋਏ ਨੇ, ਬੰਦਿਆਂ ਨੂੰ ਸੀਟ ਨਾ ਲੱਭੇ, ਕੁੱਤੇ ਸੋਫਿਆਂ ਤੇ ਬਾਏ ਹੋਏ, ਬੇਅਦਬਾ ਤੋਂ ਅਦਬ ਨਹੀਂ ਹੁੰਦਾ ਚੋਲੀ ਬਾ ਸਮਝਾਈਏ, ਬੇਅਦਬਾ ਤੋਂ ਅਦਬ ਨਹੀਂ ਹੁੰਦਾ ਚੋਲੀ ਬਾ ਸਮਝਾਈਏ, ਉੜਦੇ ਪੰਛੀ ਟਿਕਣਾ ਬੈਂਦੇ ਬੋਰੀਆਂ ਬਾਜਰਾ ਪਾਈਏ, ਗਈ ਜਵਾਨੀ ਹੱਥ ਨਹੀਂ ਆਉਂਦੀ ਲੱਖ ਖੁਰਾਕਾਂ ਖਾਈਏ, ਸਾਨੂੰ ਕਿਸੇ ਨੇ ਕੀ ਕਹਿਣਾ ਭਾਵੇਂ ਖੁਰੇ ਚ ਨੰਗਿਆਂ ਨਾਈਏ, ਸਹੀ ਹੁੰਦੀ ਅੰਬੀਆਂ